ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ ਰਾਏ। ਅੱਜ ਅਸੀਂ ਪੋਡਕਾਸਟ ਕਰ ਰਹੇ ਹਾਂ ਕੈਨੇਡੀਅਨ ਇਮੀਗ੍ਰੇਸ਼ਨ ਤੋਂ। ਅਸੀਂ ਕੁਝ ਟੌਪਿਕਸ ਇੱਦਾਂ ਦੇ ਕਵਰ ਕਰਾਂਗੇ ਜਿਹੜੇ ਸਾਡੇ ਵਿਊਅਰਸ, ਸਾਡੇ ਲਿਸਨਰਸ ਨੇ ਸਾਨੂੰ YouTube ਤੇ, Instagram ਤੇ Facebook ਤੇ ਸਾਡੇ ਨਾਲ ਸ਼ੇਅਰ ਕੀਤੇ ਨੇ। ਮੇਰੇ ਨਾਲ ਹੈ ਜਸਵੀਤ ਸਿੰਘ ਆਫ ਸੋਬਰ ਇਮੀਗ੍ਰੇਸ਼ਨ, ਇਹ ਲਾਇਸੈਂਸਡ ਇਮੀਗ੍ਰੇਸ਼ਨ ਕੰਸਲਟੈਂਟ ਜਿਹੜੇ ਕੈਨੇਡਾ ਵਿੱਚ ਬਹੁਤ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਨੇ। ਵੈਲਕਮ ਜਸਵੀਤ, ਹਾਊ ਆਰ ਯੂ? I'm good, Hardeep. Good to see you. Today we are going to talk about some topics ਜਿਹੜੇ ਸਾਡੇ viewers ਨੇ ਸਾਨੂੰ ਸਬਮਿਟ ਕੀਤੇ। ਕੁਝ ਸਵਾਲ ਹੈਗੇ ਉਹਨਾਂ ਦੇ ਜਿਹੜੇ ਮੈਂ ਤੁਹਾਨੂੰ ਪੁੱਛੂੰਗੀ। ਸਭ ਤੋਂ ਪਹਿਲਾਂ ਸਾਡਾ ਟੌਪਿਕ ਹੈਗਾ ਸਪਾਊਸਲ ਸਪਾਂਸਰਸ਼ਿਪ। Okay. ਤੇ ਮੈਨੂੰ ਇਹ ਦੱਸੋ ਕਿ ਸਪਾਊਸਲ ਸਪਾਂਸਰਸ਼ਿਪ ਕਿੰਨਾ ਔਖਾ ਪ੍ਰੋਸੈਸ ਹੁੰਦਾ ਹੈ? Spouse sponsorship, it's a complex, Hardeep. It's not easy. Application ਥੋੜੀ ਜਿਹੀ complex ਹੁੰਦੀ ਹੈ। It's ਉੱਦਾਂ ਨਹੀਂ ਵੀ normal ਬਾਕੀ ਜਿਹੜਾ ਵਿਜ਼ਟਰ ਵੀਜ਼ਾ ਜਾਂ ਹੋਰ ਐਪਲੀਕੇਸ਼ਨ ਦੇ ਫਾਰਮ ਭਰਤੇ, ਇਹਦੇ ਅੰਦਰ you have to convince the visa officer। ਤੁਸੀਂ ਵੀਜ਼ਾ ਆਫਿਸਰ ਨੂੰ ਮਿਲੇ ਹੀ ਨਹੀਂ ਨਾ, ਤੁਸੀਂ ਵੀਜ਼ਾ ਆਫਿਸਰ ਨਾਲ ਗੱਲ ਕਰ ਸਕਦੇ ਹੋ। ਇੱਕ ਅਨਨੋਨ ਬੰਦਾ ਹੈ, ਉਹਨੂੰ ਤੁਸੀਂ ਆਪਣੀ ਪੂਰੀ ਜਰਨੀ ਸਮਝਾਣੀ ਹੈ ਫਰੋਮ ਡੇ 1। ਜਦੋਂ ਤੁਸੀਂ ਆਪਣੇ ਸਪਾਊਸ ਨੂੰ ਮਿਲੇ ਹੋ ਅੱਜ ਤੱਕ ਨਾਲ ਰਹਿ ਰਹੇ ਹੋ ਨਹੀਂ ਰਹਿ ਰਹੇ, ਉਹ ਇੰਡੀਆ ਹੈ ਤੁਹਾਡਾ ਸਪਾਊਸ, ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਸਮਝਾਉਣਾ ਹੈ ਸਪਾਊਸ ਬਾਰੇ ਟੂ ਵੀਜ਼ਾ ਆਫਿਸਰ ਕਿ ਸਾਡਾ ਰਿਲੇਸ਼ਨਸ਼ਿਪ ਜੈਨੂਇਨ ਹੈ। ਉਹ ਹੁਣ ਦਿਮਾਗ ਉਹਦੇ ਅੰਦਰ ਲੱਗਦਾ ਹੈ ਵੀ ਕਿਹੜੇ ਡਾਕੂਮੈਂਟੇਸ਼ਨ ਦੇਣੇ ਚਾਹੀਦੇ, ਕਿਹੜੇ ਨਹੀਂ ਦੇਣੇ ਚਾਹੀਦੇ। ਸੋ ਸਾਡੇ ਕੋਲ ਚੈੱਕਲਿਸਟ ਹੁੰਦੀ ਹੈ, ਇੱਕ ਨਾਰਮਲ ਜਨਰਲ ਚੈੱਕਲਿਸਟ ਵਿਚ ਵੀ ਗਿਵ ਟੂ ਐਵਰੀਬਡੀ, ਲੇਕਿਨ ਇੱਕ ਪਰਸਨਲਾਈਜ਼ ਚੈੱਕਲਿਸਟ ਬਣਦੀ ਹੈ ਬੇਸਡ ਔਨ ਕੰਡੀਸ਼ਨਸ, ਬੇਸਡ ਔਨ ਪਰਸਨਲ ਸਰਕਮਸਟੈਂਸਸ, ਯੂਨੀਕ ਟੂ ਦ ਯੂਨੀਕ ਹੁੰਦੀ ਹੈ ਉਹਦੇ ਕਰਕੇ। ਹਰ ਇੱਕ ਦਾ ਆਪਣੀ ਆਪਣੀ ਸਿਚੁਏਸ਼ਨ ਹੁੰਦੀ ਹੈ, ਕਿਸੇ ਦੀ ਅਰੇਂਜ ਮੈਰਿਜ ਹੈ, ਕਿਸੇ ਦੀ ਲਵ ਮੈਰਿਜ ਹੈ, ਕੋਈ ਵਿਆਹ ਤੋਂ 2 ਦਿਨ ਪਹਿਲੇ, ਜਿਹਦਾ ਹਫਤੇ 10 ਦਿਨ ਪਹਿਲੇ ਅਰੇਂਜ ਮੈਰਿਜ ਦੇ ਅੰਦਰ 15 ਦਿਨ ਪਹਿਲੇ 20 ਦਿਨ ਪਹਿਲੇ ਮਿਲਿਆ, ਰਾਈਟ, ਔਰ ਮੈਰਿਜ ਹੋ ਗਈ। ਉਸ ਤੋਂ ਬਾਅਦ ਸਮ ਪੀਪਲ ਗੋ ਟੂ ਹਨੀਮੂਨ, ਕੋਈ ਨਹੀਂ ਜਾਂਦਾ। ਸੋ ਉਸ ਕਰਕੇ ਅਸੀਂ ਡਿਫਰੈਂਟ ਕਸਟਮਾਈਜ਼ ਕਰਕੇ ਆਪਣੀ ਚੈੱਕਲਿਸਟ ਦਿੰਦੇ ਹਾਂ। ਸੋ ਇਟ ਇਜ਼ ਕੰਪਲੈਕਸ। ਵੀ ਡੋਂਟ ਐਡਵਾਈਜ਼ ਪੀਪਲ ਕਿ ਤੁਸੀਂ ਆਪਣੇ ਆਪ ਕਰ ਲਓ। ਵੀ ਐਡਵਾਈਜ਼ them to seek specialized and expertise on this and hire immigration consultant or lawyer, ਠੀਕ ਹੈ। ਅਗਰ ਕਈ ਲੋਕ ਆਪਣੇ ਆਪ ਵੀ ਕਰਦੇ ਆ, ਠੀਕ ਹੈ, ਔਰ ਸਿਚੁਏਸ਼ਨ ਬਾਈ ਸਿਚੁਏਸ਼ਨ ਹੁੰਦੀ ਹੈ, ਕਈ ਕਰ ਸਕਦੇ ਆ, ਕਈਆਂ ਦੀ ਆਪੇ ਐਪਲੀਕੇਸ਼ਨ ਲਾ ਕੇ ਅਪਰੂਵਲਸ ਵੀ ਆਉਂਦੇ ਆ, ਠੀਕ ਹੈ। ਲੇਕਿਨ ਅਸੀਂ ਉੱਥੇ ਐਡਵਾਈਸ ਕਰਦੇ ਹਾਂ ਕਿ ਇਫ ਯੂ ਆਰ ਡੂਇੰਗ ਇਟ ਯੋਰਸੈਲਫ, ਐਟਲੀਸਟ ਰਿਵਿਊ ਕਰਾ ਲਓ ਕਿਸੇ ਤੋਂ, ਠੀਕ ਹੈ। ਜਦੋਂ ਐਪਲੀਕੇਸ਼ਨ ਪਰਫੈਕਟਲੀ ਲੱਗੀ ਹੁੰਦੀ ਹੈ, ਇਟਸ ਫਰਕ ਕੀ ਹੈ ਆਪਣੇ ਆਪ ਕਰਾਉਣ ਦਾ ਜਾਂ ਕਿਸੇ ਹੋਰ ਤੋਂ ਕਰਾਉਣ ਦਾ? ਫਰਕ ਇਹ ਹੁੰਦਾ ਵੀ ਅਗਰ ਕੋਈ ਐਕਸਪਰਟ ਪਰਸਨ ਜਿਹਨੂੰ ਪਤਾ ਵੀ ਕੀ ਲਾਣਾ ਚਾਹੀਦਾ ਔਰ ਕੀ ਨਹੀਂ ਲਾਣਾ ਚਾਹੀਦਾ, ਉਹਦੇ ਲਾਣ ਨਾਲ ਤੁਹਾਡੀ ਐਪਲੀਕੇਸ਼ਨ ਜਲਦੀ ਅਪਰੂਵ ਹੋ ਜਾਂਦੀ ਹੈ। ਯੂ ਸੇਵ ਟਾਈਮ। ਅਗਰ ਨॉर्मल ਪ੍ਰੋਸੈਸਿੰਗ ਟਾਈਮ 12 ਮਹੀਨੇ ਹੈ, 10 ਮਹੀਨੇ ਹੈ, 11 ਮਹੀਨੇ ਲੱਗ ਰਹੇ ਹੈ, ਔਰ ਕਿਸੇ ਪ੍ਰੋਫੈਸ਼ਨਲ ਆਈ ਹੋਈ ਹੈ ਫਾਈਲ, ਹੋ ਸਕਦਾ ਹੈ 3-4 ਮਹੀਨੇ 'ਚ ਅਪਰੂਵਲ ਆ ਜਾਏ। ਮੇਰੇ ਕੁਝ ਕੇਸਿਸ ਹੈ 2-2, 3-3 ਮਹੀਨੇ 'ਚ ਵੀ ਅਪਰੂਵਲ ਆਇਆ। ਆਊਟਲੈਂਡ ਸਪਾਊਸ ਇੰਡੀਆ ਸੀ, ਆਊਟਲੈਂਡ 2-2, 3-3 ਮਹੀਨੇ 'ਚ ਵੀ ਅਪਰੂਵਲ ਆਇਆ। ਬਟ ਕੇਸ ਟੂ ਕੇਸ ਡਿਫਰੈਂਟ ਹੁੰਦਾ ਹੈ। ਹਰ ਇੱਕ ਕੋਈ ਕੇਸ ਜਲਦੀ ਨਹੀਂ ਹੋ ਸਕਦਾ, ਹਰ ਇੱਕ ਕੇਸ ਡਿਫਰੈਂਟ ਹੈ। ਕੋਈ ਜਲਦੀ ਆ ਸਕਦਾ, ਕੋਈ ਲੇਟ ਆ ਸਕਦੀ ਅਪਰੂਵਲ। ਸੋ ਬਟ ਆਪਣੀ ਵੱਲੋਂ ਕੋਸ਼ਿਸ਼ ਕਰ ਸਕਦੇ ਆ, ਠੀਕ ਹੈ, ਪਰਫੈਕਟ ਐਪਲੀਕੇਸ਼ਨ ਬਣਾ ਕੇ ਸਬਮਿਟ ਕਰਨ ਦੀ। ਤੁਸੀਂ ਮੈਂਸ਼ਨ ਕੀਤਾ ਆਊਟਲੈਂਡ ਤੇ ਇਨਲੈਂਡ, ਤੁਸੀਂ ਇਹਦੇ ਬਾਰੇ ਥੋੜਾ ਹੋਰ ਦੱਸੋਗੇ? ਵਾਟ ਡਸ ਦੈਟ ਮੀਨ? ਆਊਟਲੈਂਡ, ਹਰਦੀਪ, ਆਊਟਲੈਂਡ ਐਪਲੀਕੇਸ਼ਨ ਹੁੰਦੀ ਹੈ ਜਦੋਂ ਤੁਹਾਡਾ ਸਪਾਊਸ ਬਾਹਰ ਬੈਠਾ ਹੈ ਐਂਡ ਸਪਾਂਸਰ ਇਜ਼ ਇਨਸਾਈਡ ਕੈਨੇਡਾ, ਐਂਡ ਜਿਹੜਾ ਐਪਲੀਕੈਂਟ ਹੈ ਉਹ ਬਾਹਰ ਬੈਠਾ ਆਪਣੀ ਹੋਮ ਕੰਟਰੀ, ਠੀਕ ਹੈ। ਔਰ ਇਨਲੈਂਡ ਐਪਲੀਕੇਸ਼ਨ ਹੁੰਦੀ ਹੈ ਜਦੋਂ ਸਪਾਂਸਰ ਐਂਡ ਐਪਲੀਕੈਂਟ ਇਨਸਾਈਡ ਕੈਨੇਡਾ ਦੋਨੋਂ ਅੰਦਰ ਬੈਠੇ ਆ। ਓਕੇ, ਨਾਲ ਰਹਿੰਦੇ ਵਿਦਿਨ ਕੈਨੇਡਾ, ਇਨ ਕੈਨੇਡਾ ਬੈਠੇ ਆ, ਉਹਨੂੰ ਕਹਿੰਦੇ ਇਨਲੈਂਡ ਐਪਲੀਕੇਸ਼ਨ ਇਜ਼ ਈਜ਼ੀਅਰ ਬਿਕੋਜ਼ ਦੇ ਆਰ ਲਿਵਿੰਗ ਟੂਗੇਦਰ। ਪ੍ਰੂਵ ਕਰਨਾ ਥੋੜਾ ਈਜ਼ੀ ਹੋ ਜਾਂਦਾ। ਆਊਟਲੈਂਡ ਐਪਲੀਕੇਸ਼ਨ ਤੁਹਾਡਾ ਸਪਾਊਸ ਜਾਂ ਐਪਲੀਕੈਂਟ ਜਿਹੜਾ ਉਹ ਬਾਹਰ ਬੈਠਾ ਹੈ, ਉਹਦੇ ਅੰਦਰ ਤੁਹਾਨੂੰ ਜੈਨੂਇਨੈਲਿਟੀ ਆਫ ਦੀ ਰਿਲੇਸ਼ਨਸ਼ਿਪ ਪ੍ਰੂਵ ਕਰਨੀ ਪੈਂਦੀ ਹੈ। ਓਕੇ, ਤੁਸੀਂ ਹੁਣ ਇਹ ਟਰਮਸ ਯੂਜ਼ ਕੀਤੇ ਸਪਾਂਸਰ ਤੇ ਐਪਲੀਕੈਂਟ। ਕੈਨ ਯੂ ਟੈਲ ਮੀ ਹੂ ਇਜ਼ ਐਲੀਜੀਬਲ ਟੂ ਸਪਾਂਸਰ ਐਂਡ ਕੈਨ ਯੂ ਟੈਲ ਮੋਰ ਅਬਾਊਟ ਆਰ ਦੇयर ਐਨੀ ਕੰਡੀਸ਼ਨਸ ਦੈਟ ਅ ਸਪਾਂਸਰ ਹੈਜ਼ ਟੂ ਮੀਟ? ਓਕੇ, ਸਪਾਂਸਰ ਹੁੰਦਾ ਹੈ, ਸਪਾਂਸਰ ਉਹ ਕਰ ਸਕਦਾ ਹੈ ਹੂ ਇਜ਼ ਐਲੀਜੀਬਲ, ਹੂ ਇਜ਼ ਪਰਮਨੈਂਟ ਰੈਜ਼ੀਡੈਂਟ ਇਨ ਕੈਨੇਡਾ ਔਰ ਹੂ ਇਜ਼ ਸਿਟੀਜ਼ਨ ਆਫ ਕੈਨੇਡਾ, ਠੀਕ ਹੈ। ਹੀ ਕੈਨ ਸਪਾਂਸਰ ਹਿਸ ਸਪਾਊਸ, ਹਿਸ ਔਰ ਸਪਾਊਸ ਟੂ ਕੈਨੇਡਾ, ਰਾਈਟ। ਔਰ ਕੋਈ ਕੰਡੀਸ਼ਨ ਇਹੀ ਹੁੰਦੀ ਹੈ ਵੀ ਤੁਹਾਡੇ ਕੋਲ ਇੰਪਲੋਇਮੈਂਟ ਹੈ, ਤੁਹਾਨੂੰ ਇਹ ਪ੍ਰੂਵ ਕਰਨਾ ਪੈਂਦਾ ਤੁਸੀਂ ਬੇਸਿਕਲੀ 3 ਸਾਲ ਦੀ ਅਗਲੇ ਦੀ ਫਾਈਨੈਂਸ਼ੀਅਲ ਜ਼ਿੰਮੇਵਾਰੀ ਚੱਕ ਰਹੇ ਹੋ, ਠੀਕ ਹੈ। ਤਾਂ ਤੁਹਾਡੇ ਕੋਲ ਜੌਬ ਹੋਣੀ ਚਾਹੀਦੀ ਹੈ, ਉਹ ਜੌਬ ਲੈਟਰ ਦਿਓ, ਬੇਸਿਕ ਦਿਸ ਇਜ਼ ਦ ਰਿਕੁਆਇਰਮੈਂਟ। ਔਰ ਤੁਹਾਡੇ ਪਿੱਛੇ ਅਗਰ ਤੁਸੀਂ ਪਹਿਲੇ, ਇਹ ਬੜਾ ਇੰਪੋਰਟੈਂਟ ਕੁਐਸਚਨ ਹੈ, ਬਾਰ-ਬਾਰ ਲੋਕ ਪੁੱਛਦੇ ਆ ਕਿ ਮੈਂ ਪਹਿਲੇ ਵਿਆਹ ਕਰਾਇਆ ਸੀ, ਡਿਵੋਰਸ ਹੋ ਗਿਆ, ਕੈਨ ਆਈ ਸਪਾਂਸਰ ਮਾਈ ਨਿਊ ਵਾਈਫ ਅਗੈਨ ਜਾਂ ਨਿਊ ਹਸਬੈਂਡ ਅਗੈਨ? ਦੈਨ ਉਹਦੇ ਅੰਦਰ ਆਨਸਰ ਹੁੰਦਾ ਵੀ ਤੁਸੀਂ 3 ਸਾਲ ਨਹੀਂ ਕਿਸੇ ਨੂੰ ਸਪਾਂਸਰ ਕਰ ਸਕਦੇ, ਕਿਉਂਕਿ ਤੁਸੀਂ 3 ਸਾਲ ਪਹਿਲੇ ਕਿਸੇ ਹੋਰ ਨੂੰ, ਜਦੋਂ ਕਿਸੇ ਨੂੰ ਸਪਾਂਸਰ ਕਰਦੇ ਹੋ 3 ਸਾਲ ਤੱਕ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ। ਫਿਰ ਤੁਸੀਂ ਜਦੋਂ ਅਗਲੇ ਨੂੰ ਕਿਸੇ ਹੋਰ ਨੂੰ ਆਫਟਰ ਡਿਵੋਰਸ ਕਿਸੇ ਹੋਰ ਨੂੰ ਸਪਾਂਸਰ ਕਰਨਾ ਹੈ, ਅਨਦਰ 3 years, right? So 3 ਸਾਲ ਤੁਸੀਂ ਵੇਟ ਕਰਨੀ ਹੈ ਬਿਫੋਰ ਸਪਾਂਸਰਿੰਗ ਸਮਬਡੀ ਐਲਸ ਇਫ ਯੂ ਗੈਟ ਸੈਪਰੇਟਡ ਔਰ ਡਿਵੋਰਸ। ਰਾਈਟ, ਮੇਰਾ ਉਹੀ ਸਵਾਲ ਸੀਗਾ ਕਿ ਜੇ ਭਾਵੇਂ ਇਫ ਦੇ ਆਰ ਸਟੇਇੰਗ ਟੁਗੇਦਰ ਔਰ ਨਾਟ, they have to wait for 3 years. Yes. Okay. ਇੱਕ ਹੋਰ ਕੁਐਸਚਨ ਹੈਗਾ ਹੈ, what is the kind of documentation? ਤੁਸੀਂ ਮੈਂ ਉੱਦਾਂ ਦੱਸਿਆ ਕਿ it's unique to the situation, ਮਤਲਬ
ਹਰ ਕਿਸੇ ਦੀ ਮਿਲਣ ਦੀ ਕੋਈ ਮੈਰਿਜ ਲਵ ਮੈਰਿਜ ਹੁੰਦੀ ਹੈ, ਕੋਈ ਅਰੇਂਜ ਮੈਰਿਜ ਹੁੰਦੀ ਹੈ, ਕੋਈ ਵਿਆਹ ਤੋਂ 10 ਦਿਨ ਪਹਿਲਾਂ ਪਹੁੰਚਦਾ ਵਿਆਹ ਤੇ ਐਂਡ ਦੈਨ ਦੇ ਹੈਵ ਟੂ ਗੋ ਬੈਕ ਬਿਕਾਜ਼ ਦੇ ਕੈਨ ਨਾਟ ਸਟੇ ਫॉर ਲੌਂਗ। ਤੇ ਇਨ ਸੱਚ ਅ ਸਿਚੁਏਸ਼ਨ ਆਈ ਮੀਨ ਕੋਈ ਜਨਰਲ ਹੈਗੀ ਚੈੱਕਲਿਸਟ ਜਿਹੜੀ ਡਾਕੂਮੈਂਟੇਸ਼ਨ ਐਟਲੀਸਟ ਚਾਹੀਦੇ ਹੁੰਦੇ ਆ ਫॉर ਦਿਸ ਕਾਈਂਡ ਆਫ ਐਨ ਐਪਲੀਕੇਸ਼ਨ? Okay, we always recommend to get married legally, religious and social. ਲੀਗਲ ਮੈਰਿਜ ਹੁੰਦੀ ਹੈ ਆਪਣੇ ਵਿਆਹ ਨੂੰ ਰਜਿਸਟਰ ਕਰਾਓ, ਠੀਕ ਹੈ। ਸੋਸ਼ਲ ਮੈਰਿਜ ਹੁੰਦੀ ਹੈ ਤੁਸੀਂ ਕੋਈ ਇਵੈਂਟ ਕਰੋ ਵੱਡਾ ਜਿੱਥੇ ਲੋਕਾਂ ਨੂੰ ਸੱਦ ਰਹੇ ਹੋ, ਠੀਕ ਹੈ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਤੁਸੀਂ 4 ਬੰਦਿਆਂ 'ਚ ਵਿਆਹ ਨਹੀਂ ਕੀਤਾ ਹੋਇਆ, ਠੀਕ ਹੈ। ਔਰ ਥਰਡ ਮੈਰਿਜ ਹੁੰਦੀ ਹੈ ਰਿਲੀਜੀਅਸ, ਤੁਸੀਂ ਰਿਲੀਜੀਅਸ ਮੈਰਿਜ ਕਰੋ, ਠੀਕ ਹੈ। ਇਮੀਗ੍ਰੇਸ਼ਨ ਆਫਿਸਰਸ ਆਰ ਟ੍ਰੇਨਡ, ਵੈਲ ਟ੍ਰੇਨਡ, ਡਿਫਰੈਂਟ ਰਿਲੀਜਨ, ਡਿਫਰੈਂਟ ਕਲਚਰਸ ਦੇ ਉਹਨਾਂ ਨੂੰ ਪਤਾ ਹੁੰਦਾ। ਸੋ ਅਗਰ ਫॉर ਐਗਜ਼ਾਮਪਲ ਇੱਕ ਕੇਸ ਸੀਗਾ ਪਾਕਿਸਤਾਨ ਦਾ ਸਪਾਂਸਰਸ਼ਿਪ, ਉਹਦੇ ਅੰਦਰ ਰੁਖਸਤੀ ਦੀ ਪਿਕਚਰਸ ਨਹੀਂ ਸੀ ਲਾਈਆਂ ਤੇ ਉਹਨਾਂ ਦਾ ਆ ਗਿਆ ਲੈਟਰ ਕਿ ਵੀ ਰੁਖਸਤੀ ਦੀ ਪਿਕਚਰਸ ਦਿਓ, ਠੀਕ ਹੈ। when did it happen, ਡੇਟ ਕੀ ਸੀ, ਉਹਦੀ ਪਿਕਚਰਸ ਦਿਓ, ਦੈਨ ਸਾਨੂੰ ਐਕਸਪਲੇਨ ਕਰਨਾ ਪੈ ਗਿਆ। ਸੋ ਐਪਲੀਕੈਂਟ ਨੇ ਅਗਲੀ ਐਪਲੀਕੇਸ਼ਨ ਆਪ ਲਾਈ ਸੀ, ਬਟ ਸਾਡੇ ਕੋਲ ਆਇਆ ਜਦੋਂ ਉਹਦੇ ਕੋਲ ਕੋਈ ਲੈਟਰ ਆ ਗਿਆ ਸੀ ਤਾਂ ਵੀ ਡਿਡ ਦਿਸ। ਸੋ ਦੇਅਰ ਵੀ ਕਮ ਇਨ ਐਡਵਾਈਸ ਕਰਦੇ ਆ। ਚੈੱਕਲਿਸਟ ਤੇ ਜਨਰਲ ਹੁੰਦੀ ਹੈ, ਡਾਕੂਮੈਂਟੇਸ਼ਨ ਦੀ ਯੂ ਆਰ ਆਸਕਿੰਗ। ਡਾਕੂਮੈਂਟੇਸ਼ਨ ਬੇਸਿਕ ਹੈ, ਤੁਸੀਂ ਜਿਹੜੀ ਰਜਿਸਟ੍ਰੇਸ਼ਨ ਕਰਾਈ ਉਹ ਦਿਓ, ਪਿਕਚਰਸ ਦਿਓ, ਚੈਟਸ ਆਪਣੀ ਲੈਂਗੁਏਜ, ਤੁਹਾਡੀ ਜਿਹੜੀ ਮਦਰ ਟੰਗ ਹੈ ਉਹ ਵੀ ਰਿਕਮੈਂਡ ਕਿ ਤੁਸੀਂ ਮਦਰ ਟੰਗ ਦੇ ਅੰਦਰ ਹੀ ਚੈਟਸ ਕਰਦੇ ਹੋ। ਜਿਹੜੇ ਪਿਆਰ ਤੇ ਲੜਾਈ ਝਗੜਾ ਹੁੰਦਾ ਮਦਰ ਟੰਗ ਹੀ ਬੰਦਾ ਕਰਦਾ, ਭਾਵ ਜਿਹੜੇ ਨਿਕਲਦੇ ਆਪਣੇ ਮਦਰ ਟੰਗ ਹੀ ਹੈ। ਤੁਸੀਂ ਸਿਲੈਕਟ ਕਰਕੇ ਇੰਗਲਿਸ਼ ਦੀ ਚੈਟ ਨਾ ਦਿਓ, ਦਿਸ ਇਜ਼ ਵਾਟ ਵੀ ਰਿਕਮੈਂਡ। ਆਪਣੀ ਮਦਰ ਟੰਗ ਵਾਲੀ ਚੈਟਸ ਦੇ ਦਿਓ ਕਿਉਂਕਿ ਉਹਦੇ ਅੰਦਰ ਜੈਨੂਇਨ ਲੱਗਦਾ। ਉਹਨੂੰ ਲਾਇਸੈਂਸ ਟਰਾਂਸਲੇਟਰ ਤੋਂ ਟਰਾਂਸਲੇਟ ਕਰਾ ਕੇ ਉਹ ਆਥੈਂਟਿਸਿਟੀ ਵੱਧਦੀ ਹੈ ਤੁਹਾਡੀ ਐਪਲੀਕੇਸ਼ਨ ਦੀ, ਠੀਕ ਹੈ, ਉਹ ਦਿਓ। ਵਨ ਸਾਈਡ ਯੂ ਆਰ ਮੈਂਸ਼ਨਿੰਗ ਮੇ ਤੁਹਾਡੀ ਮਦਰ ਟੰਗ ਪੰਜਾਬੀ ਹੈ, ਦੂਸਰੀ ਸਾਈਡ ਤੁਸੀਂ ਇੰਗਲਿਸ਼ ਗੱਲਬਾਤ ਕਰ ਰਹੇ ਹੋ ਆਪਣੀ ਵਾਈਫ ਨਾਲ। ਅਗਰ ਉਹ ਪੰਜਾਬੀ ਨਹੀਂ ਸਮਝਦੀ ਦੈਨ ਤੁਸੀਂ ਇੰਗਲਿਸ਼ ਕਰ ਦਿਓ। ਅਗਰ ਉਹ ਵੀ ਪੰਜਾਬੀ ਉਹਦੀ ਮਦਰ ਟੰਗ ਹੈ, ਤੁਹਾਡੀ ਵੀ ਮਦਰ ਟੰਗ ਹੈ, ਦੈਨ ਪੰਜਾਬੀ 'ਚ ਗੱਲ ਕਰੋਗੇ ਨਾ ਆਪਣੇ WhatsApp ਤੇ, ਰਾਈਟ। ਐਂਡ ਉਹਦੀ ਫਿਰ ਸਕਰੀਨਸ਼ਾਟਸ ਦਿਓ, ਉਹਦੀ ਟਰਾਂਸਲੇਟ ਕਰਾ ਕੇ ਦਿਓ। ਤੁਸੀਂ ਘੁੰਮਣ ਗਏ ਉਹਦੀ ਦਿਓ, ਤੁਸੀਂ ਇੰਡੀਆ ਗਏ ਹੋ ਟੂ ਸਪੈਸ਼ਲੀ ਟੂ ਮੀਟ ਹਰ ਔਰ ਹਿਮ, ਉਹਦੀ ਟਰੈਵਲ ਦੀ ਏਅਰ ਟਿਕਟਸ, ਬੋਰਡਿੰਗ ਪਾਸ ਉਹ ਦਿਓ। ਜਿੰਨੇ ਵੀ ਤੁਹਾਡੇ ਫੰਕਸ਼ਨਸ ਹੋਏ ਆ ਉਹਨਾਂ ਦੀ ਪਿਕਚਰਸ ਦਿਓ। ਤੁਸੀਂ ਕਿਸੇ ਦੇ ਡਿਨਰ 'ਤੇ ਗਏ ਹੋ ਵਿਦ ਯੋਰ ਵਾਈਫ ਔਰ ਹਸਬੈਂਡ ਵਿਦ ਯੋਰ ਸਪਾਊਸ, ਉੱਥੇ ਪਿਕਚਰਸ ਖਿਚਾਈਆਂ ਉਹ ਦਿਓ। ਤੁਸੀਂ ਕਿਸੇ ਦੀ ਵੈਡਿੰਗ ਅਟੈਂਡ ਕਰਨ ਗਏ ਹੋ ਉਹ ਦਿਓ, ਠੀਕ ਹੈ। ਐਜ਼ ਅ ਕਪਲ ਯੂ ਹੈਵ ਅਟੈਂਡਡ ਸਮਬਡੀ ਐਲਸ ਵੈਡਿੰਗ ਉਹ ਦਿਓ। ਲਾਈਕ ਯੂ ਆਰ ਵੈਰੀ ਐਕਟਿਵ ਸੋਸ਼ਲੀ ਸਮ ਈਅਰ ਇਨ ਦੀ ਕਮਿਊਨਿਟੀ, ਤੇ ਉਹ ਸਾਰੀ ਪਿਕਚਰਸ ਦਿਓ। ਪਲੱਸ ਇਟ ਇਜ਼ ਔਨ ਕੇਸ ਟੂ ਕੇਸ ਬੇਸਿਸ। ਓਕੇ, ਸੋ ਐਨੀ ਟਿਪਸ ਜਿਹੜੇ ਦੈਟ ਯੂ ਰੈਕਮੈਂਡ ਕਿ ਕੁਛ ਤਾਂ ਤੁਸੀਂ ਮੈਂਸ਼ਨ ਕੀਤੇ ਵਿੱਚ ਚੈਟਸ ਦਿਓ, ਉਹਨਾਂ ਨੂੰ ਤੁਸੀਂ ਆਪਣੀ ਮਦਰ ਟੰਗ 'ਚ ਗੱਲ ਕਰੋ ਤੇ ਟਰਾਂਸਲੇਟ ਕਰਾ ਕੇ ਨਾਲ ਐਪਲੀਕੇਸ਼ਨ ਦੇ ਲਾਓ। ਹਾਂ, ਕਈ ਜਿੱਦਾਂ ਇੱਥੇ ਕੈਨੇਡਾ ਦੀ ਨੈਸ਼ਨਲ ਲੈਂਗੁਏਜ ਪੰਜਾਬੀ ਵੀ ਮੰਨੀ ਜਾਂਦੀ ਹੈ, ਫ੍ਰੈਂਚ ਵੀ ਮੰਨੀ ਜਾਂਦੀ ਹੈ ਤੇ ਇੰਗਲਿਸ਼ ਵੀ ਹੈਗੀ ਹੈ। ਤੇ ਇਨ ਦਿਸ ਕੇਸ ਉਹਨਾਂ ਨੂੰ ਫਿਰ ਵੀ ਟਰਾਂਸਲੇਟ ਕਰਾਉਣਾ ਚਾਹੀਦਾ ਹੈ। पंजाबी इज़ नॉट दी नेशनल लैंग्वेज, राइट। पंजाबी नहीं है, सिर्फ इंग्लिश और फ्रेंच है, बट सारे ऑफिसर नहीं समझते पंजाबी, राइट। ऑफिसर दे अंडरस्टैंड इंग्लिश एंड फ्रेंच। सानू उन्हां नू इंग्लिश या फ्रेंच दे अंदर ट्रांसलेट करा के देना डॉक्यूमेंट्स, व्हाटएवर डॉक्यूमेंट्स वी आर गिविंग देम। ओके, एंड व्हाट अदर टिप्स डू यू थिंक विल कम इन हैंडी? होर की इदां दी चीज़ां छोटियां ਜਿਹੜੀ ਨੋਟ ਕਰਨੀ ਚਾਹੀਦੀ? आई नो बैंक अकाउंट जॉइंट होना चाहिए। We recommend before going to India or your own country where you're getting married, we recommend कि सानू मिल के चले जाओ, you know, साडे नाल पहले ही गपशप ला लो, पहले ही कंसल्टेशन लेके चले जाओ। So when you discuss your case with us, we recommend we चाह रहे हो तो की करना चाहिए। So once you go and once you come back, you are ਬੇਸਿਕਲੀ ਆਪਣੀ ਤਿਆਰੀ ਕਰਕੇ ਜਾਂਦੇ ਹੋ। ਇੱਥੇ ਆਉਣ ਤੋਂ ਬਾਅਦ ਸਾਨੂੰ ਜਦੋਂ ਕੰਸਲਟ ਕਰਦੇ ਹੋ ਵੀ ਸਾਡੀ PR ਦੀ ਐਪਲੀਕੇਸ਼ਨ ਲਾ ਦਿਓ, ਦੈਨ ਵੀ ਵਿਲ ਆਸਕ ਯੂ ਡਿਫਰੈਂਟ ਕਾਈਂਡ ਆਫ ਡਾਕੂਮੈਂਟਸ। ਤੁਸੀਂ ਫਿਰ ਪਿੱਛੇ ਪੇਰੈਂਟਸ ਨੂੰ ਕਹਿਣਾ ਜਾਂ ਸਪਾਊਸ ਨੂੰ ਕਹਿਣਾ ਡਾਕੂਮੈਂਟਸ ਅਰੇਂਜ ਕਰਕੇ ਦਿਓ। ਉਸ ਤੋਂ ਬੈਟਰ ਹੈ ਵੀ ਤੁਸੀਂ ਪਹਿਲੇ ਹੀ ਚਲੇ ਜਾਓ, ਸਾਡੇ ਨਾਲ ਸਲਾਹ ਕਰਕੇ ਇੰਡੀਆ ਜਾ ਕੇ ਜਾਂ ਬੈਕ ਹੋਮ ਆਪਣੀ ਕੰਟਰੀ ਜਾ ਕੇ ਆਪਣੇ ਡਾਕੂਮੈਂਟੇਸ਼ਨਸ ਰੈਡੀ ਕਰ ਲਓ, ਫਿਰ ਆ ਜਾਓ। ਦੈਟਸ ਈਜ਼ੀਅਰ, ਰਾਈਟ। ਉਹ ਰਿਕਮੈਂਡ ਕਰਦੇ ਹਾਂ। ਪਲੱਸ ਕੇਸ ਟੂ ਕੇਸ ਅਗੇਨ, ਜਿੱਦਾਂ ਫੋਰ ਐਗਜ਼ਾਮਪਲ ਦੇਣਾ, ਪਾਸਪੋਰਟ ਤੇ ਆਪਣੇ ਹਸਬੈਂਡ ਦਾ ਜਾਂ ਵਾਈਫ ਦਾ ਨਾਮ ਐਡ ਕਰਾ ਲਓ, ਸਪਾਊਸ ਦਾ ਨਾਮ ਐਡ ਕਰਾ ਲਓ, ਠੀਕ ਹੈ। ਆਪਣਾ ਆਧਾਰ ਕਾਰਡ ਇੰਡੀਆ ਦੇ ਅੰਦਰ ਚੱਲਦਾ, ਉਹਦੇ ਅੰਦਰ ਆਪਣਾ ਨਾਮ ਐਡਰੈਸ ਚੇਂਜ ਕਰਾ ਲਓ, ਰਾਈਟ। ਬੇਸਿਕ ਥਿੰਗਸ। ਆਪਣਾ ਬੈਂਕ ਅਕਾਊਂਟ ਜੁਆਇੰਟ ਖੁਲਵਾ ਲਓ। ਹੁਣ ਤੁਸੀਂ ਜਦੋਂ ਇੱਥੇ ਆ ਗਏ ਫਿਰ ਵਾਈਫ ਨਾਲ ਜਾਂ ਵਾਈਫ ਦੇ ਨਾਂ ਜਾਂ ਹਸਬੈਂਡ ਦੇ ਨਾਂ ਬੈਕ ਹੋਮ ਕਿੱਦਾਂ ਬੈਂਕ ਅਕਾਊਂਟ ਖੁਲਵਾਓਗੇ? ਜੀ ਬੈਂਕ ਅਕਾਊਂਟ ਜੁਆਇੰਟ ਕਰਾ ਲਓ, ਠੀਕ ਹੈ। ਜਿੱਥੇ ਵੀ ਤੁਸੀਂ ਘੁੰਮਣ ਜਾਣਾ, ਇਫ ਯੂ ਆਰ ਨਾਟ ਪਲਾਨਿੰਗ ਔਨ ਹਨੀਮੂਨ ਕਿ ਵੀ ਯਾਰ ਆਪਾਂ ਯੂਰਪ ਦਾ ਹਨੀਮੂਨ ਕਰਨਾ ਸੀ ਬਟ ਆਈ ਐਮ ਨਾਟ ਗੋਇੰਗ ਦਿਸ ਟਾਈਮ, ਆਈ ਵਿਲ ਗੋ ਆਫਟਰ 6 months ਜਾਂ 1 year, ਬਟ that will not help in your spouse's application। ਤੁਸੀਂ ਛੋਟਾ ਜਿਹਾ ਕਰ ਲਓ, ਕਿਧਰੇ ਹੋਰ ਡੋਮੈਸਟਿਕ ਚਲੇ ਜਾਓ। if you are planning a big honeymoon, right, ਕੋਈ ਐਕਸਪੈਂਸਿਵ ਕਰਨਾ ਨਹੀਂ ਚਾਹੁੰਦੇ, ਹੁਣੇ ਨਹੀਂ ਕਰਨਾ ਚਾਹੁੰਦੇ, ਕਿਧਰੇ ਹੋਰ ਚਲੇ ਜਾਓ। we need hotel bookings, we need plane tickets, plane ਦੀਆਂ ਤੇ train tickets, right, we need the taxi tickets if you're going by road, those things। so again every case is different ਔਰ ਬਹੁਤ ਚੰਗੀ ਖਾਸੀ ਹੁੰਦੀ ਹੈ ਚੈੱਕਲਿਸਟ, ਕਾਫੀ ਸਾਰੀ ਡਾਕੂਮੈਂਟੇਸ਼ਨ ਚਾਹੀਦੀ ਹੁੰਦੀ ਹੈ। ਡਾਕੂਮੈਂਟੇਸ਼ਨ ਇੰਪੋਰਟੈਂਟ ਹੈ ਔਰ ਵੀ ਜਸਟ
do our best to make easy for visa officer Okay. ਕਿ ਸਾਨੂੰ ਪਤਾ ਹੈ ਉਹਨੂੰ ਇਹ ਚੀਜ਼ਾਂ ਚਾਹੀਦੀਆਂ if we give these documentations it will make easy ਜਿਹਦਾ ਅਸੀਂ recommend ਕਰਦੇ ਹਾਂ ਇੰਸ਼ੋਰੈਂਸ ਕਰਾ ਲਓ ਠੀਕ ਹੈ ਹੁਣ ਫॉर ਐਗਜ਼ਾਮਪਲ somebody arrange marriage ਹੈ arrange marriage ਦਾ ਮਹੀਨੇ 2 ਮਹੀਨੇ ਪਹਿਲੇ ਜਾਂ 3 ਮਹੀਨੇ ਪਹਿਲੇ ਗੱਲਬਾਤ ਸ਼ੁਰੂ ਹੋਈ ਹੈ ਉਹਦੇ ਕੋਲ ਇੰਨਾ long history ਨਹੀਂ ਹੈ for to prove the relationship then what we do we ask them to get insurance life insurance ਕਰਾ ਲਓ ਉਹਦੇ nominee ਆਪਣੇ husband ਨੂੰ ਜਾਂ wife ਨੂੰ ਬਣਾ ਲਓ right so these things make huge difference No, of course. right ਓਕੇ ਵਾਂਸ ਇੱਕ ਵਾਰੀ ਐਪਲੀਕੇਸ਼ਨ ਰੈਡੀ ਹੋ ਗਈ ਤੁਸੀਂ ਸਬਮਿਟ ਕਰਤੀ ਉਸ ਤੋਂ ਬਾਅਦ ਕਿੰਨਾ ਟਾਈਮ ਲੱਗਦਾ ਐਪਲੀਕੇਸ਼ਨ ਤੇ ਡਿਸੀਜਨ ਆਨ ਨੂੰ ਕਿੰਨੀ ਵੇਟਿੰਗ ਹੁੰਦੀ ਹੈ ਫॉर the application to be processed? The processing time is something which is not in our control, but it is mentioned on the IRCC's website. It also depends on nationality. Okay. So agar ਤੁਹਾਡਾ spouse who is a applicant ਹੈ ਜਿਹੜਾ ਉਹ ਇੰਡੀਆ ਤੋਂ ਹੈ ਤਾਂ different ਉਹਦੀ processing time ਹੈ ਪਾਕਿਸਤਾਨ ਤੋਂ ਹੈ different processing time ਹੈ you know from middle east ਕੋਈ ਹੋਰ country ਤੋਂ ਹੈ different processing time ਹੈ Okay. Europe ਤੋਂ ਹੈ different country then different processing time ਹੈ Right. so every country has their own different processing time. Okay. ਲੇਕਿਨ ਲਾਈਕ ਆਈ ਸੈਡ ਬਿਫੋਰ ਕਿ ਤੁਹਾਡਾ ਪ੍ਰੋਸੈਸਿੰਗ ਟਾਈਮ ਚੇਂਜ ਹੋ ਸਕਦਾ ਹੈ ਬੈਟਰ ਹੋ ਸਕਦਾ ਹੈ ਕਿਉਂਕਿ ਇਹਦੇ ਅੰਦਰ ਬਹੁਤ ਬਾਰੀਕੀ ਇੱਕ ਚੀਜ਼ ਹੁੰਦੀ ਹੈ ਜਿਹੜਾ ਐਪਲੀਕੈਂਟ ਹੁੰਦਾ ਹੈ ਉਹਦੀ ਹੋਮ ਕੰਟਰੀ ਫਾਈਲ ਜਾਂਦੀ ਹੈ ਫॉर ਬੈਕਗ੍ਰਾਉਂਡ ਚੈੱਕ Okay. ਐਂਡ ਆਈ ਹੈਵ ਸੀਨ ਮੈਨੀ ਕੇਸਿਸ ਜੇ ਉਹ ਕੇਸਿਸ ਦੇ ਅੰਦਰ ਬੈਕਗ੍ਰਾਉਂਡ ਚੈੱਕ ਲਈ ਫਾਈਲ ਹੋਮ ਕੰਟਰੀ ਗਈ ਨਹੀਂ ਕੈਨੇਡਾ ਦੇ ਅੰਦਰ ਹੀ ਇਨ ਮਿਸਾ ਇੱਥੇ ਹੀ ਆਫਿਸ ਦੇ ਅੰਦਰ ਦੇ ਫਾਈਂਡ ਐਵਰੀਥਿੰਗ ਗੁੱਡ ਫਾਈਲ ਅਪਰੂਵਡ ਐਂਡ ਉਹ ਫਾਈਲ ਬੈਕ ਹੋਮ ਫॉर ਬੈਕਗ੍ਰਾਉਂਡ ਚੈੱਕ ਗਈ ਨਹੀਂ Got it. right but that will only happen in those cases where your application was strong or where the visa or the IRCC had your information prior to submitting this application ਜਿੱਦਾਂ ਤੁਹਾਡਾ ਪਹਿਲਾ ਵੀਜ਼ਾ ਲੱਗਿਆ ਹੋਇਆ ਤੁਸੀਂ ਇਨਫੋਰਮੇਸ਼ਨ ਦਿੱਤੀ ਹੋਈ ਹੈ ਜਾਂ you have a clean record ਜਾਂ ਤੁਹਾਡੀ ਐਪਲੀਕੇਸ਼ਨ ਦੇ ਡਾਕੂਮੈਂਟੇਸ਼ਨਸ ਬੋਲਦੇ ਆ Okay. ਪਿਕਚਰਸ ਬੋਲਦੀਆਂ right and they found ਯਾਰ ਇਹ ਤਾਂ ਬਹੁਤ genuine case ਹੈ let's approve it they don't need discretion ਹੈ ਨਾ ਵੀਜ਼ਾ ਆਫਿਸਰ ਦੀ they don't need background check Got it. like back home page ਕੇ I have seen background check ਇਤਨਾ ਐਕਸਟੈਂਸਿਵ ਹੀ ਹੁੰਦਾ ਹੈ ਕਿ ਪਿੰਡ 'ਚ ਜਾ ਕੇ ਪੰਜਾਬ ਦੇ ਪੜੋਸੀਆਂ ਨੂੰ ਪੁੱਛਿਆ ਸੀ background check ਦੇ ਅੰਦਰ ਕਿ ਇਸ ਘਰ 'ਚ ਵਿਆਹ ਹੋਇਆ ਕਿਉਂਕਿ ਜਦੋਂ ਵਿਆਹ ਉਹ ਇਨਵੈਸਟੀਗੇਸ਼ਨ ਕਰਦੇ ਹੈ ਬਿਕੋਜ਼ ਇਨ ਪਾਸਟ ਬਹੁਤ ਸਾਰੇ ਫਰਾਡ ਵੀ ਹੋਏ ਆ ਲੋਕਾਂ ਨੇ ਫਰਜ਼ੀ ਵਿਆਹ ਕਰਾ ਕੇ ਪੱਕੇ ਹੋਏ ਆ ਸੋ ਜਿਹੜੇ ਜੈਨੂਇਨ ਕਪਲ ਹੈ ਉਹਨਾਂ ਦੇ ਲਈ ਮੁਸੀਬਤ ਖੜੀ ਕੀਤੀ ਹੋਈ ਹੈ ਠੀਕ ਹੈ ਬਟ ਜੈਨੂਇਨ ਕਪਲ ਹੈਜ਼ ਟੂ ਪ੍ਰੂਵ ਉਹ ਹੋ ਜਾਂਦਾ ਇਟਸ ਨਾਟ ਟਫ ਐਟ ਦ ਸੇਮ ਟਾਈਮ easy ਵੀ ਨਹੀਂ ਹੈ it's just detailed and you have to be very careful about making it a strong application. That is where you come in. Okay. Now Canadian immigration ਦੀ ਕਾਫੀ ਸਾਰੀ new policies ਹੁੰਦੀਆਂ ਰਹਿੰਦੀਆਂ ਨੇ ਉਹ updates ਹੁੰਦੇ ਰਹਿੰਦੇ ਆ spousal sponsorship ਤੇ related ਕੋਈ latest update ਤੁਹਾਡੇ ਕੋਲ ਹੈਗੀ ਹੈ ਜਿਹੜੀ ਤੁਸੀਂ share ਕਰਨਾ ਚਾਹੁੰਦੇ ਹੋ? ਹਰਦੀਪ update ਇਹ ਆਈ ਹੈ ਕਿ ਅਗਰ ਤੁਹਾਡੀ outline application ਹੈ ਉਹਦੇ ਅੰਦਰ ਤੁਹਾਡਾ ਜਦੋਂ ਫਾਈਲ ਨੰਬਰ ਆ ਜਾਂਦਾ ਹੈ then you can apply with dual intent visitor visa for your spouse and the applicant can come to Canada and ਇੱਥੇ ਆ ਕੇ work permit ਲੈ ਸਕਦੇ ਹੋ Okay. You don't have to wait 12 ਮਹੀਨੇ 10 ਮਹੀਨੇ you can come ਲੇਕਿਨ ਫਾਈਲ ਨੰਬਰ ਆ ਜਾਏ ਜਦੋਂ ਤੁਹਾਡਾ ਫਿਰ ਤੁਸੀਂ ਆ ਸਕਦੇ ਹੋ ਫਿਰ ਵਿਜ਼ਟਰ ਵੀਜ਼ਾ ਅਪਲਾਈ ਕਰੋ ਵਿਜ਼ਟਰ ਵੀਜ਼ਾ ਉਹਨਾਂ ਰਿਜੈਕਟ ਨਹੀਂ ਕਰਨਾ this is new policy. Okay. Well, good to know that. ਸਾਡੇ viewers ਦੇ ਕੁਝ ਸਵਾਲ ਹੈਗੇ ਨੇ ਜਿਹੜੇ ਮੈਂ ਤੁਹਾਡੇ ਨਾਲ ਹੁਣ ਪੁੱਛੂੰਗੀ related to spousal sponsorship. ਪਹਿਲਾ ਸਵਾਲ ਹੈ ਕਿ ਕੀ ਮੇਰਾ ਸਪਾਊਸ ਜਾਂ ਮੇਰਾ ਕੰਜੂਗਲ ਪਾਰਟਨਰ ਜਾਂ ਕਾਮਨ ਲਾਅ ਪਾਰਟਨਰ ਆਪਣੇ ਫੈਮਿਲੀ ਮੈਂਬਰਸ ਨੂੰ ਸਾਡੀ ਸਪਾਊਸਲ ਸਪਾਂਸਰਸ਼ਿਪ ਐਪਲੀਕੇਸ਼ਨ ਤੇ ਇਨਕਲੂਡ ਕਰ ਸਕਦਾ ਹੈ? ਡਿਪੈਂਡੈਂਟ ਨੂੰ ਕਰ ਸਕਦਾ ਓਕੇ ਠੀਕ ਹੈ ਅਗਰ ਫॉर ਐਗਜ਼ਾਮਪਲ ਬੱਚੇ ਆ ਕੋਈ ਸੈਕੰਡ ਮੈਰਿਜ ਹੈ ਬੱਚੇ ਨਾਲ ਡਿਪੈਂਡੈਂਟਸ ਹੈ ਉਹਨਾਂ ਨੂੰ ਕਰਕੇ ਸਪਾਂਸਰ ਕਰ ਸਕਦੇ ਹੋ ਓਕੇ ਆਲਰਾਈਟ ਕੀ ਸਪਾਊਸਲ ਸਪਾਂਸਰਸ਼ਿਪ ਤੇ ਰਿਲੇਟਡ ਕੋਈ ਇੰਟਰਵਿਊ ਦੀ ਵੀ ਲੋੜ ਪੈਂਦੀ ਹੈ? ਵੈਰੀ ਰੇਅਰ ਜਦੋਂ ਉਹਨਾਂ ਨੂੰ ਬਹੁਤ ਸੀਰੀਅਸ ਡਾਊਟ ਹੁੰਦਾ ਹੈ ਤਾਂ ਉਹ ਇੰਟਰਵਿਊ ਲਈ ਬੁਲਾ ਲੈਂਦੇ ਆ ਸਪੈਸ਼ਲੀ ਜਦੋਂ ਰਿਲੀਜਨ ਡਿਫਰੈਂਟ ਹੈ ਕਮਿਊਨਿਟੀਜ਼ ਡਿਫਰੈਂਟ ਹੈ ਕਲਚਰਸ ਡਿਫਰੈਂਟ ਹੈ ਰਾਈਟ ਕੰਟਰੀ ਡਿਫਰੈਂਟ ਹੈ ਹੁਣ ਮੇਰਾ ਕਲਾਇੰਟ ਸੀਗਾ he is Indian national ਔਰ ਉਹਦੀ ਵਾਈਫ is from China right Chinese national ਵਾਈਫ ਨੇ ਮੇਰੇ ਫਰੈਂਡ ਨੂੰ ਮੇਰੇ ਕਲਾਇੰਟ ਨੂੰ ਸਪਾਂਸਰ ਕੀਤਾ ਸੀ ਇਨ ਕੈਨੇਡਾ ਰਾਈਟ ਸੋ ਉਹਨਾਂ ਦਾ ਇੰਟਰਵਿਊ ਹੋਇਆ ਸੀ ਸੋ ਦਿਸ ਇਜ਼ ਨਾਟ ਕਾਮਨ ਇੱਦਾਂ ਰੇਅਰ ਕੇਸਿਸ ਦੇ ਅੰਦਰ ਇੰਟਰਵਿਊ ਹੁੰਦਾ ਹੈ ਤੇ ਆਸਕ ਸੇਮ ਕੁਐਸਚਨਸ to your spouse and you at the same time two different officers same question ਪੁੱਛਦੇ ਆ ਤੇ ask ਆਪਣੇ husband ਦਾ best friends ਦੇ ਨਾਮ ਦੱਸ ਦਿਓ ਰਾਈਟ ਵਾਈਫ ਨੂੰ ਪਤਾ ਹੋਣਾ ਚਾਹੀਦਾ ਹਸਬੈਂਡ ਨੂੰ ਪੁੱਛਣਗੇ ਕਿ ਵਾਈਫ ਕਦੋਂ ਕੰਮ ਕਰਦੀ ਹੈ ਫੁੱਲ ਟਾਈਮ ਕਰਦੀ ਹੈ ਪਾਰਟ ਟਾਈਮ ਕਰਦੀ ਹੈ ਉਹਦੇ ਬੈਸਟ ਫਰੈਂਡਸ ਦਾ ਨਾਮ ਦੱਸਿਓ ਰਾਈਟ ਇਹ ਵੀ ਪੁੱਛਦੇ ਆ ਵੀ ਬੈੱਡ ਦੇ ਕਿਹੜੀ ਸਾਈਡ ਕੌਣ ਸੌਂਦਾ ਹੈ ਓਕੇ ਠੀਕ ਹੈ ਇਦਾਂ ਦੇ ਸਵਾਲ ਵੀ ਪੁੱਛਦੇ ਨੇ ਬਹੁਤ ਇੰਟੈਂਸ ਹੁੰਦੇ ਆ ਇਟ ਇਜ਼ ਨਾਟ ਈਜ਼ੀ ਥੀਸ ਕਾਈਂਡ ਆਫ ਇੰਟਰਵਿਊਜ਼ ਬਿਕੋਜ਼ ਉਹਨਾਂ ਦੇ ਬੈਕ ਆਫ ਦ ਮਾਈਂਡ ਦੇ ਆਰ ਪ੍ਰੀਪੇਅਰਡ ਦੇ ਨੋ ਦੇ ਹੈਵ ਅ ਡਾਊਟ ਦੇ ਫੀਲ ਕਿ ਇਹ ਜੈਨੂਇਨ ਰਿਲੇਸ਼ਨਸ਼ਿਪ ਨਹੀਂ ਹੈ ਦੈਟਸ ਵਾਈ ਦੇ ਵਾਂਟ ਟੂ ਇੰਟਰਵਿਊ ਯੂ ਓਕੇ ਤੋ ਇਹ ਆ ਜਾਂਦੇ ਬਟ ਵੈਰੀ ਰੇਅਰ ਓਕੇ ਆਲਰਾਈਟ
ਵਾਟ ਆਰ ਦ ਰੀਜ਼ਨਸ ਜਿਹਦੇ ਵਾਸਤੇ ਵੀਜ਼ਾ ਆਫਿਸਰ ਸਪਾਊਸਲ ਸਪਾਂਸਰਸ਼ਿਪ ਰਿਜੈਕਟ ਕਰ ਸਕਦੇ ਆ, ਜਦੋਂ ਉਹਨਾਂ ਨੂੰ ਲੱਗਦਾ ਜਿਹੜੇ ਹੈ ਤੁਸੀਂ ਸਭ ਤੋਂ ਜ਼ਿਆਦਾ ਦੇਖੇ ਹੈਗੇ ਆ? ਜਦੋਂ ਸਾਡੇ ਕੋਈ ਹਲੇ ਤੱਕ ਸਪਾਊਸਲ ਸਪਾਂਸਰਸ਼ਿਪ ਰਿਜੈਕਟ ਨਹੀਂ ਹੋਈ, ਪਰ Oh, okay. ਰਿਜੈਕਟਡ ਕੇਸਿਸ ਜ਼ਰੂਰ ਆਏ ਸਾਡੇ ਕੋਲ ਟੂ Okay. get it ਰਿਵਿਊ ਔਰ get it submitted again or appeals, but ਇਹਦੇ ਅੰਦਰ ਉਹੀ ਕੇਸਿਸ ਰਿਜੈਕਟ ਹੁੰਦੇ ਆ ਜਿਹਦੇ ਅੰਦਰ ਜੈਨੂਇਨ ਰਿਲੇਸ਼ਨਸ਼ਿਪ ਪ੍ਰੂਵ ਨਹੀਂ ਕੀਤਾ ਹੋਇਆ ਤੁਸੀਂ। ਓਕੇ। ਜਦੋਂ ਤੁਸੀਂ ਇਨਫ ਡਾਕੂਮੈਂਟੇਸ਼ਨਸ ਨਹੀਂ ਦਿੱਤੇ ਹੋਏ ਜਾਂ ਰਿਲੇਸ਼ਨ 'ਚ ਏਜ ਗੈਪ ਬਹੁਤ ਵੱਡਾ ਹੈ, ਠੀਕ ਹੈ। ਜਿੱਦਾਂ ਇੱਕ ਕੇਸ ਸੀਗਾ ਜਿਹਦੇ ਅੰਦਰ ਦੀ ਵਾਈਫ ਸ਼ੀ ਵਾਸ 60 ਪਲੱਸ ਐਂਡ ਹਸਬੈਂਡ ਵਾਸ 35 36, ਰਾਈਟ? ਸੋ ਦੇयर इज अ Huge gap there, gap yes. ਤਾਂ ਫਿਰ ਲੱਗਦਾ ਹੀ ਨਹੀਂ ਵੀ ਇਹ ਜੈਨੂਇਨ ਹੈ, ਓਕੇ। ਰਾਈਟ? ਉਹਦੇ ਬੱਚੇ ਦੀ ਏਜ ਦਾ ਬੱਚਾ ਯੋਰ ਹਸਬੈਂਡ ਹੈ। ਹਾਂਜੀ। ਤਾਂ ਇਦਾਂ ਦੇ ਕੇਸਿਸ ਡਿਫਿਕਲਟ ਹੁੰਦੇ ਆ, ਇਦਾਂ ਦੇ ਕੇਸ ਰਿਜੈਕਟ ਹੁੰਦੇ ਆ। ਓਕੇ। ਜਾਂ ਤੁਸੀਂ ਕੋਈ ਐਪਲੀਕੇਸ਼ਨ ਕੋਈ ਡਾਕੂਮੈਂਟੇਸ਼ਨ ਨਹੀਂ ਲਾਈ ਹੋਈ, ਸਿਰਫ ਆਨਲਾਈਨ ਆਪ ਕਰਨ ਲਈ ਟੂ ਸੇਵ ਮਨੀ, ਯੂ ਡੋਨਟ ਵਾਂਟ ਟੂ ਹਾਇਰ ਸਮਬਡੀ, ਤੁਸੀਂ ਸਾਰਾ ਕੁਝ ਯੂ ਥਾਟ ਕਿ ਮੈਂ ਕਰ ਲਾਂਗੇ ਆਪ ਆਪਣੇ ਆਪ ਹੀ ਫਾਰਮ ਭਰਨੇ ਆ, ਬਟ ਤੁਸੀਂ ਕੋਈ ਡਾਕੂਮੈਂਟੇਸ਼ਨ ਨਹੀਂ ਲਾਈ, ਤਾਂ ਰਿਜੈਕਟ ਹੁੰਦੇ ਆ। ਓਕੇ। ਬਿਕਾਜ਼ ਵੀਜ਼ਾ ਆਫਿਸਰ ਵਿਲ ਨਾਟ ਟੇਕ ਦੈਟ ਪੇਨ ਕਿ ਤੁਹਾਨੂੰ ਹਰ ਚੀਜ਼ ਮੰਗੇ। ਹਾਂ। ਵੀਜ਼ਾ ਆਫਿਸਰ ਕੈਨ ਟੇਕ ਅ ਪੇਨ ਕਿ ਤੁਹਾਡੇ ਤੋਂ ਇੱਕ ਚੀਜ਼ ਮੰਗ ਸਕਦਾ, ਦੋ ਮੰਗ ਸਕਦਾ ਕਿ ਯਾਰ ਇਹ ਚੀਜ਼ ਮਿਸਿੰਗ ਹੈ, ਵਾਟ ਡੂ ਯੂ ਵਾਂਟ ਟੂ ਸੇ ਅਬਾਊਟ ਦਿਸ, ਡਾਊਟ ਹੈ, ਕੁਐਸਚਨ ਪੁੱਛ ਸਕਦਾ, ਰਾਈਟ? ਬਟ ਹੀ ਵਿਲ ਨਾਟ ਟੇਕ ਦੈਟ ਪੇਨ ਕਿ ਸਭ ਕੁਝ ਹੀ ਦਿਓ ਜੀ। ਓਕੇ। ਉਹਨੇ ਫਿਰ ਚੱਕ ਕੇ ਰਿਜੈਕਟ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਸਾਰੇ ਦੇਣੇ ਹੈਗੇ, ਰਾਈਟ? ਤੁਸੀਂ ਮੈਂਸ਼ਨ ਕੀਤਾ ਵੀਜ਼ਾ ਆਫਿਸਰ ਕੈਨ ਆਸਕ ਫॉर ਡਾਕੂਮੈਂਟੇਸ਼ਨ। ਜੇ ਤੁਹਾਡੇ ਕੋਲ ਬਿਨਾ ਵੀਜ਼ਾ ਆਫਿਸਰ ਦੇ ਮੰਗੇ ਕੋਈ ਡਾਕੂਮੈਂਟ ਹੈਗਾ ਜਿਹੜਾ ਤੁਹਾਨੂੰ ਲੇਟ ਮਿਲਿਆ, ਤੁਸੀਂ ਸਬਮਿਟ ਕਰਨਾ ਹੈ, ਤੁਹਾਡੀ ਫਾਈਲ ਸਬਮਿਟ ਹੋ ਗਈ ਹੈ, ਇਜ਼ ਦੈਟ ਪੋਸੀਬਲ ਟੂ ਡੂ? Yes, you can submit those documentations, additional documentation. You can do that through web form. Okay. Online. Until before a decision is made, you Okay. can submit additional documentations. Okay. If you have कोई situation change हो गया है, anything you want to tell, ਤੁਹਾਡਾ address change हो गया है, ਤੁਹਾਡਾ ਬੱਚਾ ਹੋ ਗਿਆ ਹੈ, ਕੋਈ your wife is pregnant, ਕੁਝ ਵੀ any changes in life ਤੁਸੀਂ ਕਰ ਸਕਦੇ ਹੋ। ਓਕੇ। ਜੇ ਮੇਰੀ ਇੱਕ ਸਵਾਲ ਆਇਆ, ਜੇ ਵਿਊਅਰ ਨੇ ਪੁੱਛਿਆ ਜੇ ਮੇਰੀ ਸਪਾਊਸਲ ਸਪਾਂਸਰਸ਼ਿਪ ਐਪਲੀਕੇਸ਼ਨ ਰਿਫਿਊਜ਼ ਹੋ ਗਈ ਹੈ, ਕੈਨ ਆਈ ਰੀਅਪਲਾਈ? ਤੁਸੀਂ ਰੀਅਪਲਾਈ ਕਰ ਸਕਦੇ ਹੋ। ਓਕੇ। ਠੀਕ ਹੈ, ਤੁਸੀਂ ਅਪੀਲ ਵੀ ਕਰ ਸਕਦੇ ਹੋ ਓਕੇ। ਟੂ ਦੈਟ ਤੇ ਐਪਲੀਕੇਸ਼ਨ। ਕੀ ਮੈਂ ਕੈਂਸਲ ਕਰ ਸਕਦਾ ਆਪਣੀ ਸਪਾਊਸਲ ਸਪਾਂਸਰਸ਼ਿਪ ਐਪਲੀਕੇਸ਼ਨ? ਤੁਸੀਂ ਕੈਂਸਲ ਵੀ ਕਰ ਸਕਦੇ ਹੋ। ਕੈਂਸਲ ਇਨ ਦਾ ਸੈਂਸ ਕਿ ਜਦੋਂ ਤੱਕ ਪੀਆਰ ਨਹੀਂ ਹੁੰਦੀ ਤੁਹਾਡੀ ਸਪਾਊਸ ਦੀ, ਤੁਸੀਂ ਸਪਾਂਸਰ ਕੀਤਾ ਹੋਇਆ, ਤੁਹਾਡਾ ਸਪਾਊਸ ਦੀ ਪੀਆਰ ਹਲੇ ਹੋਈ ਨਹੀਂ ਹੈ, ਐਂਡ ਤੁਸੀਂ ਐਨੀ ਟਾਈਮ ਬਿਫੋਰ ਦੈਟ ਤੁਸੀਂ ਵਿਡਰਾ ਕਰ ਸਕਦੇ ਹੋ ਐਪਲੀਕੇਸ਼ਨ। ਇਹ ਕੇਸ ਬੜਾ ਲੇਟੈਸਟ ਸਾਡਾ ਹੀ ਕਲਾਇੰਟ ਸੀਗਾ ਹੋਇਆ, ਐਂਡ ਇਟ ਵਾਸ ਨਾਟ ਈਜ਼ੀ, ਅਰੇਂਜ ਮੈਰਿਜ ਸੀਗੀ, ਐਂਡ ਵੀ ਡਿਡ ਆਵਰ ਬੈਸਟ। ਉਹਦੀ ਅਪਰੂਵਲ ਵੀ 2-3 ਮਹੀਨੇ 'ਚ ਹੀ ਆ ਗਈ। ਜਦੋਂ ਅਪਰੂਵਲ ਆ ਗਈ, ਪਾਸਪੋਰਟ ਰਿਕੁਐਸਟ ਆ ਗਈ, ਉਹਨਾਂ ਦੀ ਲੜਾਈ ਹੋ ਗਈ ਹਸਬੈਂਡ ਵਾਈਫ ਦੀ, ਐਂਡ ਹੀ ਸੈਡ I don't want to sponsor this lady, I want to cancel, ਮੈਨੂੰ ਇਹਨੂੰ ਸਪਾਂਸਰ ਨਹੀਂ ਕਰਨਾ, ਮੇਰੀ ਫਾਈਲ ਵਿਡਰਾ ਕਰਾ ਦਿਓ। We submitted the application withdrawal। मैंने कहा सोच ला कि लड़ाई झगड़े होते रहते हैं, एक बार विड्रॉ करा ली, फिर दोबारा स्पॉन्सरशिप, एंड इट विल नॉट बी इजी नेक्स्ट टाइम, yes right? It's not easy, so तू पहले सोच समझ के कर लो, आप डिस्कस कर लो। नहीं, he took 2 days and he said sir I've decided मैं इन्हों नहीं स्पॉन्सर करना, ठीक है, मेरी फाइल विड्रॉ करा दो। We submitted the application to withdraw the his file, and वो कोई जवाब नहीं आया, and we were scared कि in the mean क्योंकि पासपोर्ट रिक्वेस्ट आ गई थी, we were scared कि पासपोर्ट तो वीज़ा लग गया, then she can land anytime and we cannot control things। Then I asked him, okay, go to your local member of parliament and seek his help, उन्हों को भी मेरी फाइल फटाफट करा withdraw, and tell him this has happened to you। So he went to local member of parliament, and that local member of parliament, he was surprised. The member of parliament, he said to my client, he said, I'm very surprised that these days these cases are very common and very high in terms of numbers, कि people are coming कि मेरी एप्लीकेशन ਜਿਹੜੀ PR ਲਈ ਲੱਗੀ ਹੋਈ ਹੈ, ਮੇਰੀ ਲੜਾਈ ਹੋ ਗਈ ਹੈ ਤੇ ਮੈਂ ਵਿਡਰਾ ਕਰਨੀ ਹੈ, ਹੈਲਪ ਕਰੋ। ਕਹਿੰਦੇ ਬਹੁਤ ਲੋਕ ਜਾ ਰਹੇ ਆ, ਅੱਜ ਕੱਲ ਬਹੁਤ ਕਾਮਨ ਹੋ ਗਿਆ ਕਿ ਸਪਾਂਸਰ ਕਰ ਦਿੰਦੇ ਆ, ਅਪਰੂਵਲਸ ਆ ਜਾਂਦੇ ਆ, ਜਾਂ ਸਪਾਂਸਰ ਦੀ ਫਾਈਲ ਲੱਗੀ ਹੋਈ ਹੈ ਤੇ ਵਿਡਰਾ ਕਰਨ ਆ ਗਏ ਕਿਉਂਕਿ ਲੜਾਈ ਝਗੜਾ ਹੋ ਗਿਆ, ਠੀਕ ਹੈ। ਕੋਈ ਇਨ ਦ ਮੀਨ ਟਾਈਮ ਪੇਸ਼ੈਂਟਸ ਫॉर whatever reason, ਠੀਕ ਹੈ। ਉਹਨਾਂ ਨੇ ਫਿਰ ਵਿਦਨ 2 days ਮੈਂਬਰ ਆਫ ਪਾਰਲੀਮੈਂਟ ਦੀ ਇੰਟਰਵੈਂਸ਼ਨ ਨਾਲ ਹਿਸ ਫਾਈਲ ਗॉट ਵਿਡਰਾ ਹੋ ਗਈ ਵਿਦਨ 2 days। ਓਕੇ। and then normal ਸਾਰਾ ਕੁਝ, ਮਤਲਬ he was happy ਕਿ the way we helped him। ਪਹਿਲੇ ਤੇ ਇੰਨੀ ਛੇਤੀ ਉਹਦੀ PR ਆ ਗਈ ਵਾਈਫ ਦੀ, and ਇੰਨੀ ਛੇਤੀ ਫਿਰ withdrawal ਦਾ process ਵੀ ਹੋ ਗਿਆ, then he was satisfied। okay। So coming to that, ਜਿਹੜਾ ਤੁਸੀਂ ਦੱਸਿਆ ਇਹ ਵਾਕਿਆ, ਇਸ ਦੇ ਰਿਲੇਟਡ ਕੁਐਸਚਨ ਹੈਗਾ, is there a limit to the number of spousal sponsorship applications that Canada accepts? No, there is no limitations, there is no cap, there is no limitation। All right। I have one question here. Do I get permanent residence if I marry a Canadian?
ਇਹ ਸਾਡੇ ਵਿਊਅਰ ਨੇ ਸਾਨੂੰ okay, ਪੁੱਛਿਆ this is common question. I remember ये कोई I think YouTube ਤੇ ਕਿਸੇ ਨੇ ਪੁੱਛਿਆ ਸੀ marrying a Canadian citizen does not give you PR. PR, okay, You have to prove the relationship. which ठीक है, is true. which is through spousal sponsorship. Got it. This is very common कि Yeah. ਮੈਨੂੰ ਕੋਈ ਕੁੜੀ ਜਾਂ ਮੁੰਡਾ ਮਿਲ ਗਿਆ ਸਿਟੀਜ਼ਨ if I marry ਮੈਨੂੰ ਮਿਲ ਜਾਣੀ ਹੈ ਹਾਂ ਕੋਈ 100% ਗਾਰੰਟੀ ਨਹੀਂ ਗਾਰੰਟੀ ਹੈ ਨਹੀਂ ਹੈ it depends ਕਿ ਤੁਹਾਡਾ ਰਿਲੇਸ਼ਨਸ਼ਿਪ ਜੈਨੂਇਨ ਹੈ ਕਿ ਨਹੀਂ ਹੈ ਅਗਰ ਜੈਨੂਇਨ ਹੈ ਤਾਂ ਫਿਰ ਮਿਲ ਜਾਣੀ ਹੈ okay, ਠੀਕ ਹੈ you have to prove and you have to go through this application. you have to go through putting the documentation ਸਾਰੀ evidence ਲਾਉਣੀ Yes. ਪੈਂਦੀ ਹੈ okay. Can I sponsor my conjugal or common law partner if I am legally married to somebody else? Yes. If you in this case common law तो ये बड़ा interesting है कनाडा ਦੇ ਅੰਦਰ if you are married and now you want to sponsor your common law partner right ਤੁਸੀਂ ਕਰ ਸਕਦੇ ਹੋ ਉਹਦੀ ਸ਼ਰਤਾਂ ਹੈ ਤੁਸੀਂ ਪਹਿਲੇ ਪ੍ਰੂਫ ਕਰਨਾ ਹੈ ਕਿ ਤੁਸੀਂ separated ਹੋ from your legally married partner ਉਹਦੇ ਨਾਲ ਤੁਸੀਂ separate ਹੋ ਗਏ you have to prove that ਤੁਸੀਂ separate ਰਹਿ ਰਹੇ ਹੋ okay, and second you have to prove ਕਿ ਤੁਹਾਡੇ common law partner ਦੇ ਨਾਲ ਤੁਸੀਂ ਪਿਛਲੇ 12 ਮਹੀਨਿਆਂ ਤੋਂ ਰਹਿ ਰਹੇ ਹੋ legally okay, right 12 ਮਹੀਨਿਆਂ ਤੋਂ ਰਹਿ ਰਹੇ ਹੋ ਲਗਾਤਾਰ okay, ਤੁਸੀਂ ਇਹ ਪ੍ਰੂਵ ਕਰਨਾ ਹੈ okay, then you can sponsor common law partner okay, even if you are legally married. okay. ਤੁਸੀਂ ਜਿਹੜਾ ਵਾਕਿਆ ਦੱਸਿਆ ਸੀ ਕਿ ਤੁਹਾਡੇ ਕਲਾਇੰਟ ਸੀਗੇ ਜਿਨ੍ਹਾਂ ਨੇ PR ਲਈ ਅਪਲਾਈ ਕੀਤਾ ਐਂਡ ਦੈਨ ਹੀ ਵਾਂਟਡ ਟੂ ਵਿਦਡਰਾ ਬਿਕਾਜ਼ ਆਫ ਵਾਟਐਵਰ ਰੀਜ਼ਨਸ ਉਸ ਤੋਂ ਰਿਲੇਟਡ ਕੁਐਸਚਨ ਹੈ after sponsoring my spouse we got separated or divorced, how long do I have to wait to sponsor someone else? Now the same gentleman 3 years. okay, So if you remember podcast ਦੇ ਸਟਾਰਟਿੰਗ ਚ ਮੈਂ ਆਨਸਰ ਦਿੱਤਾ ਸੀ we will discuss about this ਜਦੋਂ ਤੁਸੀਂ ਕਿਸੇ ਹੋਰ ਨੂੰ ਸਪਾਂਸਰ ਕਰਦੇ ਹੋ ਤੁਸੀਂ 3 ਸਾਲ ਦੀ ਜ਼ਿੰਮੇਵਾਰੀ ਚੱਕ ਰਹੇ ਹੋ ਐਂਡ ਆਫਟਰ 3 ਇਅਰਸ 3 ਸਾਲ ਬਾਅਦ ਤੁਹਾਡੀ ਜ਼ਿੰਮੇਵਾਰੀ ਨਹੀਂ ਹੁੰਦੀ ਫਾਈਨੈਂਸ਼ੀਅਲੀ ਸੇਮ ਡਿਊਰੇਸ਼ਨ ਹੀ ਹੁੰਦੀ ਹੈ ਤੁਸੀਂ ਕਿਸੇ ਹੋਰ ਨੂੰ ਸਪਾਂਸਰ ਨਹੀਂ ਕਰ ਸਕਦੇ ਵਿਦਿਨ ਦੋਜ਼ 3 ਇਅਰਸ right, ਤੁਸੀਂ ਵਿਆਹ ਕਰਾ ਲਿਆ ਸਾਲ ਬਾਅਦ ਤੁਹਾਡਾ ਝਗੜਾ ਹੋ ਗਿਆ ਐਂਡ ਦੈਨ ਯੂ ਗੋਟ ਸੈਪਰੇਟਡ ਇਹ ਮਤਲਬ ਥੋੜੀ ਤੁਸੀਂ ਹੁਣ ਤੋਂ ਕਿਸੇ ਹੋਰ ਨਾਲ ਵਿਆਹ ਕਰਾ ਕੇ ਉਹਨੂੰ ਸਪਾਂਸਰ ਕਰਦੇ ਹੋ 3 ਸਾਲ ਤੁਸੀਂ ਕਿਸੇ ਹੋਰ ਨੂੰ ਸਪਾਂਸਰ ਨਹੀਂ ਕਰ ਸਕਦੇ ਆਫਟਰ 3 Okay. ਇਅਰਸ ਯੈਸ ਯੂ ਕੈਨ okay, ਰਾਈਟ ਸੇਮ ਵੇ ਹੁਣ ਇੱਕ ਹੋਰ ਕਾਮਨ ਕੁਐਸਚਨ ਸੀਗਾ ਕਿ ਮੈਨੂੰ ਕਿਸੇ ਨੇ ਸਪਾਂਸਰ ਕੀਤਾ ਹੈ ਐਂਡ ਵੀ ਗੋਟ ਸੈਪਰੇਟਡ ਆਈ ਵਾਸ ਸਪਾਂਸਰਡ ਬਾਈ ਸਮਬਡੀ ਐਂਡ ਨਾਓ I have married to somebody, can I sponsor him? yes, that was my next question actually. So but ये भी बड़ा common question है ठीक है okay, ਇਹਦੇ ਅੰਦਰ you cannot sponsor anyone else till 5 years 5 years yeah, ਠੀਕ ਹੈ okay, ਪਹਿਲੇ ਤੁਹਾਨੂੰ ਕਿਸੇ ਨੇ ਸਪਾਂਸਰ ਕੀਤਾ ਤੁਹਾਡੀ 3 ਸਾਲ ਦੀ ਜ਼ਿੰਮੇਵਾਰੀ ਉਹਨੇ ਚੱਕ ਲਈ ਤੁਸੀਂ 5 ਸਾਲ ਤੱਕ ਤੁਹਾਡਾ ਅਗਰ ਡਿਵੋਰਸ ਹੋ ਗਿਆ ਤੁਸੀਂ 5 ਸਾਲ ਤੱਕ ਕਿਸੇ ਹੋਰ ਨੂੰ ਸਪਾਂਸਰ ਨਹੀਂ ਕਰ ਸਕਦੇ okay, ਠੀਕ ਹੈ ਚਾਹੇ ਤੁਸੀਂ ਸੈਪਰੇਟਡ ਹੋ ਗਏ ਡਿਵੋਰਸ ਹੋ ਗਏ ਤੁਸੀਂ ਬੈਠੇ ਰਹੋ ਵੇਟ ਕਰੋ for next 5 years then you can sponsor somebody else. okay. Well, that was good to know. Those are all the questions that I have for spousal sponsorship. If you have any other questions, please feel free to share them with us. ਸਾਡੇ YouTube channel ਤੇ ਸਾਡੇ Instagram ਤੇ ਜਾਂ Facebook ਤੇ ਸਾਨੂੰ ਮੈਸੇਜ ਕਰੋ ਸਾਡੇ ਕਮੈਂਟਸ ਤੁਸੀਂ ਲਿਖੋ ਅਸੀਂ ਫੋਲੋ ਕਰਾਂਗੇ ਅਸੀਂ ਰਿਸਪੌਂਸ ਵੀ ਦੇਵਾਂਗੇ ਐਂਡ ਕੋਈ ਵੀ ਤੁਹਾਡੇ ਮਨ 'ਚ ਕੋਈ ਡਾਊਟ ਹੋਏਗੀ ਕੰਸਲਟੇਸ਼ਨ ਲੈਣੀ ਹੈ ਪਲੀਜ਼ ਫੀਲ ਫ੍ਰੀ ਟੂ ਰੀਚ ਆਊਟ ਟੂ ਅਸ. ਥੈਂਕ ਯੂ ਸੋ ਮਚ. ਥੈਂਕ ਯੂ ਜਸਪ੍ਰੀਤ. Thank you Hadeep.